अस्सलाम वालेकुम मौजूद नाजरीन, तुहाडे अपने यूट्यूब चैनल रजादारियां तो तुहाडा अपना मेज़बान अहमद रजा अज एक बार मुड़ तुहाडी खिदमत विच हाजिर है। नाजरीन, इस वेले मैं मौजूद हाँ 107 नॉवल चक नंबर 107 नॉवल है मेरे चक के नाल, जिहड़ा चक है मुलहिका बोते वाला अड्डा लगता, साढ़े दोवें चक्कों स्टॉप इको ही लगता है। तो बोते वाले अड्डे मशरक वाली साइड तो मेरा चक है 108 नॉवल, तो लांधे वाले पास मगरब वाले पास 107 नॉवल के इस वेले मैं मौजूद हाँ, बिल्कुल 107 नॉवल के बाहरले पास जितों 107 नॉवल में आप दाखिल होंगे। आ जी तुम्हें सड़क नजर आती पी है, यह बोधे वाले अड्डे लूमती पी है जनाब, और सात चाकू में दाखिल होंगी पी है। मैं और हाजी मलिक अल्लाह दिता साहब असं दोवें 107 नॉवल के एंटर होंगे पे हैं। 107 नॉवल दी तुम्हें कुछ गलिया विखी सें, कुछ बाजार विखी सें, कुछ लोगों नाल गलबात करवी सें। एक दरबारे आलिया इस चक के नाल मनसूब, और उस दरबारे आलिया की थोड़ी जी वीडियो बनी सी चक के कुछ बाजारों गलिया की, और उस तो बाद हाजी मलिक अल्लाह दिता साहब और इस चक के एक फन लोकल फनकार ने उन्होंने दोवों की जी गायकी की परफॉर्मेंस है, बहुत सारे सिंगर अपनी परफॉर्मेंस का मुजाहरा कर सन, वो भी तुम भी किसा है। जावना कि नहीं रवना मेरे नाल है 107 नॉवल बोधे वाला अड्डा आरिफ वाला रोड साईवाल, इस वक्त मैं चक के एंटर होता पाया और वेखिए। और आ नाजरीन मैं तुम्हें मनाजर विखा देना कि चक न एंटर होवे लग्या, क्योंकि जो वेंदे पे ने बोधे वाले अड्डे वाले पास वाली सड़क का हिस्सा है, तो हूँ चक के अंदर दाखिल होने का मंजर तुम्हें विखाने जी। मौजूद नाजरीन 107 नॉवल आप दाखिल होंगे पे, असल अगलों जे पास मैं जाना पाया सूरज साम है, शायद तुम्हें कोई वीडियो एड्डी अच्छी तरीके नज़र नाम दी पे इतों अं सज पास मुड़ते पे हैं 107 नॉवल की आबादी तो नाल ही मुड़द नाल ही जी गौरमेंट गर्ल्स प्रायमरी स्कूल 107 नॉवल। नाजरीन ये स्कूल का गेट और असी मेन गेट से खड़ो के तुम मेन गेट के मनाजर विखाते पे जी। नाजरीन ए मोड़ जोड़ा खब्बे पास मुड़ता पे ये चक का मेन मस्जिद जी। मोहतरम मौजूद नाजरीन 107 नॉवल के असं आ गए हैं, मेन बाजार जरा नज़र आता पे चक का, तो इस मेन बाजार की एक ए दुकान है जनाब करियाने की दुकान, जिंद बाहर तुम्हें कुछ नज़र आते पे मोटरसाइकिल भी, तो कुछ फेरी वाले आख लो इन को आयो ने। तो मैनू एक जगह तो मैं रोक गया नाजरीन, क्योंकि दो मैनू आमने सामने होटल नज़र आए हैं, ये अपोजिट ने एक दूसरे के अपोजिट साइड से, अपोजिट का मतलब मुखालफत नहीं ने, तो एक दूसरे के आमने सामने ने। तो इन्ह दोवों होटलों से जनाब जनाब हाजी मलिक अल्लाह दिता साहब तो मेरे नाल तशरीफ लिया ने जनाब, और आए भाई बैठे ने, भाई तुहाडा की नाम है? हक नवाज साहब बैठे ने जनाब, और ये चाय इंजॉय करते पिंड इस होटल से। ए भाई तुहाडा नाम? नदीम इकबाल जी। नदीम इकबाल साहब की तस्वीर जो अगू दें सामा सही मैनू पाजे निमती पहला हो जी, नदीम इकबाल साहब के मगर एक बंदा होर भी है, तेरा की हाल है जी? नदीम इकबाल साहब बैठे ने जी, ते तुहाडा की नाम है जी? मोहम्मद अब्बास साहब। मोहम्मद अब्बास बग्गा। मोहम्मद अब्बास बग्गा साहब, ते जी मोहम्मद अब्बास बग्गा साहब इस वेले साढ़े कोल मौजूद ने, और इन्होंने तमाम दोस्तों की बड़ी मेहरबानी। और जी हुण होटल दी इंतजामी वाले पासे जाइए, ए जी होटल के मालिक ने जिन्हों मेरा मालिक भी आख लो। भाई तुहाडा की नाम है? नदीम जी। नदीम भाई तुहाडा होटल है? हां जी। अच्छा कैसा चल रहा तुहाडा होटल? जबरदस्त। ठीक चल रहा है? सारे तुहाडे नाल दे ने या गाहक ने तुहाडे? अच्छा जी, नदीम भाई दा होटल है। तो नाजरीन इस होटल दे अपोजिट भी मैनू एक होटल नज़र आया, मेरे ख्याल उन्दी सैर भी तुहानू करवा दईए एक, ठीक है जी? बिल्कुल जी, बिल्कुल बिल्कुल जी। ए तुहानू एक झूले लाल होटल है, बिल्कुल अपोजिट ने एक दूसरे के सामने ने। तो इस होटल की इंतजामिया जी मेरे ख्याल सारा दिन काम करके थक गई है, और ए खाते पे ने जनाब खाना खाते पे ने, छोटा बच्चा भी नाल बैठा तनवीर भाई ने। भाई तुहाडा नाम? कासम अली। कासम अली साहब ने, तो तनवीर भाई है मेरे चक के ने 108 नॉवल के नाल बैठे ने जी। मौजूद नाजरीन मेरा वादा तुहाडे नाल इस चक की मस्जिद विखावण दा, मस्जिद के उत्ते तुहानू गुंबद नज़र आउंदा पे मस्जिद पाक का, थोड़ा जिहा करीब तो करके विखा दिता, प्यारा मंजर है खूबसूरत, और मस्जिद तो मैं पहले भी गल की भी जिस तरीके की भी हो, सोहनी मस्जिद बनाई 107 नॉवल वाले नाजरीन। मस्जिद की बैरूनी दीवार मेरे ख्याल मस्जिद जेरे तामीर है, आओ मस्जिद के गेट वाले पास हो के, मैं असल च थोड़े पिछेरे हों तो तुम्हें विखाइंदा, पर मैं जान के क्योंकि मस्जिद का इस जो पास उपर वीडियो बना मैं आ रहा सूँ। यह है जी दरवाज़ा मेन मस्जिद पाक का, और यह जी दरवाज़ा मस्जिद का, तुम्हें मैं जरा होर करीब करके विखा दिता। मस्जिद अंदर चले गया जी असी जी, मेरे भाई खालिद सलीम पप्पू साहब मेरे नाल ने, पर इन्हों आप इन्हों मैं थोड़ा तारफ से गलबात कर सा कुछ देर तो बाद। दिल मेरा है कि असल जो मैं एक तुम मसला बार बार दसता पाया नाजरीन, भी जेडे पासे सीन लैने ने जेडे पासे करके ना, एक तुम दूर का व्यू भी विखा देना,
ਜਿਹੜੇ ਪਾਸੇ ਦਮਨਾਜ਼ਰ ਲੈਣੇ ਨੇ ਉੱਥੇ ਅੱਗੋਂ ਸੂਰਜ ਸਾਹ ਵਾ ਅਤੇ ਉਹ ਕੈਮਰੇ ਨੂੰ ਪ੍ਰੋਬਲਮ ਕਰਦੇ ਪਏ ਨੇ। ਇਹ ਜੀ ਮਸਜਿਦ ਪਾਕ ਦੇ ਮਨਾਜ਼ਰ, ਇਹ ਕਿੰਨਾ ਇੱਥੇ ਚਬੂਤਰਾ ਟਾਈਪ ਬਣਾ ਕੇ ਇੱਥੇ ਪੱਖੇ ਲਾਏ ਨੇ ਗਰਮੀ ਦੇ ਮੌਸਮ, ਗਰਮੀ ਦੀ ਸ਼ਿੱਦਤ ਤੋਂ ਬਚਣ ਵਾਸਤੇ। ਨਾਜ਼ਰੀਨ, ਮਸਜਿਦ ਪਾਕ ਵਿੱਚ ਬੜਾ ਖੂਬਸੂਰਤੀ ਨਾਲ ਕੰਮ ਹੋਇਆ ਹੈ। ਤਮਾਮ ਸਾਹਬਾ ਕਰਾਮ ਖੁਲਫਾਏ ਰਾਸ਼ਦੀਨ ਦੇ ਅਸਮਾਏ ਗ੍ਰਾਮੀ ਲਿਖੇ ਹੋਏ ਨੇ ਅਸਲਾਤ ਅਸਲਾਮ ਅਲੈਕੁਮ ਯਾ ਰਸੂਲੱਲਾ, ਔਰ ਇੱਥੇ ਅੱਲਾਹ ਤਾਲਾ ਦੇ 99 ਅਸਮਾਏ ਗ੍ਰਾਮੀ। ਨਾਜ਼ਰੀਨ, ਇਹ ਇੱਕ ਪਹਿਲਾ ਦਰਵਾਜ਼ਾ ਮਸਜਿਦ ਪਾਕ ਦਾ, ਟੋਟਲ 3 ਜਾਂ 4 ਦਰਵਾਜ਼ੇ ਨੇ। ਇਹ ਮੇਨ ਦਰਵਾਜ਼ਾ ਹੈ ਜੀ ਮਸਜਿਦ ਪਾਕ ਦਾ। ਇਹ ਜੀ ਇਹਦੂ ਮਸਜਿਦ ਬਾਜ਼ਾਰ ਵਾਲੇ ਪਾਸੋਂ ਵੇਖੀਏ ਤਾਂ ਦਰਵਾਜ਼ਾ ਨੰਬਰ 2 ਬਣਦਾ, ਅਤੇ ਉਂਝ ਇਹ ਮੇਰੇ ਖਿਆਲ ਦੇ ਮੁਤਾਬਿਕ ਮਰਕਜ਼ੀ ਦਰਵਾਜ਼ਾ ਵੀ ਇਹ ਹੀ ਹੈ। ਆਹ ਤੀਸਰਾ ਦਰਵਾਜ਼ਾ ਜਿਹਦੇ 'ਤੇ ਦੋ ਖੁਲਫਾਏ ਰਾਸ਼ਦੀਨ ਪਹਿਲੇ ਦਰਵਾਜ਼ੇ 'ਤੇ ਅਸਮਾਏ ਗ੍ਰਾਮੀ, ਔਰ 2 ਇਸ 'ਤੇ। ਇੱਥੇ ਨਬੀ ਪਾਕ ਸੱਲੱਲਾਹੁ ਅਲੈਹਿ ਵਸੱਲਮ ਦੇ 99 ਅਸਮਾਏ ਗ੍ਰਾਮੀ ਨਾਲ ਲਿਖੇ ਹੋਏ। ਨਾਜ਼ਰੀਨ, ਇਹ ਜੀ ਮਸਜਿਦ ਪਾਕ, ਇਸ 107 ਨਾਵਲ ਦੀ ਮਸਜਿਦ ਪਾਕ ਦਾ ਬੈਰੂਨੀ ਮੰਜ਼ਰ। ਇਸ ਮਸਜਿਦ ਪਾਕ ਦਾ ਇਸ ਚੱਕ ਦੇ ਵਿੱਚ ਮੈਂ ਪਹਿਲੇ ਗੁਜ਼ਾਰਿਸ਼ ਕੀਤੀ ਕਿ ਦਰਬਾਰੇ ਆਲੀਆ ਵੀ ਹੈ, ਕਮ ਅਜ਼ ਕਮ ਇੱਕ ਤਾਂ ਹੈ। ਮੈਂ ਪੁੱਛਣਾ ਇੰਤਜ਼ਾਮੀਆ ਤੋਂ ਜੇ ਇੱਕ ਤੋਂ ਜ਼ਿਆਦਾ ਨੇ ਤਾਂ ਕੋਸ਼ਿਸ਼ ਕਰਸਾਂ ਕਿ ਉਹਨਾਂ ਨੂੰ ਵੀ ਇਸ ਵਿੱਚ ਲੈ ਕੇ ਆਵੀਏ। ਅਤੇ ਨਾਜ਼ਰੀਨ, ਇਹ 2 ਨਹਿਰਾਂ ਦੇ ਦਰਮਿਆਨ ਇੱਥੇ ਚੱਕ ਪਾਇਆ ਜਾਂਦਾ। ਮੈਂ ਸ਼ਾਇਦ ਹੋ ਸਕਦਾ ਸੀ ਉਸ ਨਹਿਰ ਦਾ ਮੰਜ਼ਰ ਕੁਝ ਮੈਂ ਤੁਹਾਨੂੰ ਕੱਲ੍ਹ ਵਿਖਾਇਆ, ਅਤੇ ਹੋ ਸਕਦਾ ਅੱਜ ਵੀ ਵਿਖਾ ਦੇਵੇ। ਨਾਜ਼ਰੀਨ, ਇਹ ਮੇਰਾ ਜਿਹੜਾ ਵਾਅਦਾ ਤੁਹਾਡੇ ਨਾਲ ਮਸਜਿਦ ਪਾਕ ਵਿਖਾਵਣ ਦਾ, ਆਇਆ ਜੀ ਇਸ ਚੱਕ ਦੀ ਮਸਜਿਦ ਜੀ। ਮੌਜੂਦ ਨਾਜ਼ਰੀਨ, ਮੈਂ ਇਸ ਚੱਕ ਦੇ ਵਿੱਚ ਇੱਕ ਐਸੇ ਦੋਸਤ ਕੋਲ ਆਇਆ ਬੈਠਾ ਜਿਹੜੇ ਮੇਰੇ ਇਸ ਚੱਕ ਦੇ ਤਕਰੀਬਨ ਦੇਰੀਨਾ ਤਰੀਨ ਦੋਸਤ ਨੇ, ਔਰ ਬੜੇ ਪਿਆਰੇ ਦੋਸਤ ਨੇ, ਇਹਨਾਂ ਨਾਲ ਬੜੇ ਅੱਛੇ ਮਰਾਸਿਮ ਨੇ, ਔਰ ਬਿਲਖਸੂਸ ਪਾਕਿਸਤਾਨ ਸੁੰਨੀ ਤਹਿਰੀਕ ਦੇ ਨਾਲ ਇਹਨਾਂ ਦੇ ਬੜਾ ਲਗਾਓ ਹੈ। ਚੱਕ ਦੇ ਵਿੱਚ ਕਾਫੀ ਸਾਰੀਆਂ ਮਹਿਫਲਾਂ ਮੈਂ ਇਹਨਾਂ ਦੇ ਰੈਫਰੈਂਸ ਨਾਲ ਪੜ੍ਹੀਆਂ ਨੇ। ਹਜ਼ੂਰ ਦੇ ਸਨਾ ਖਾਨਾ ਨਾਲ ਸਲੇ ਬਹੁਤ ਜ਼ਿਆਦਾ ਮੁਹੱਬਤ ਕਰਦੇ ਨੇ, ਇਸ ਵਜ੍ਹਾ ਤੋਂ ਮੈਂ ਵੀ ਇਹਨਾਂ ਨਾਲ ਮੁਹੱਬਤ ਕਰਨਾ। ਅਤੇ ਇਹ ਜਨਾਬ ਨੇ ਸਦਾਮ ਬਾਈ ਨੇ, ਸਦਾਮ ਬਾਈ ਦੇ ਕੋਲ ਆਇਆ ਬੈਠਾ ਇਹਨਾਂ ਦੇ ਮੈਂ ਬੈਠਕ 'ਤੇ, ਇਹਨਾਂ ਦੇ ਘਰ, ਇਹਨਾਂ ਦੇ ਡੇਰੇ 'ਤੇ ਆਇਆ ਬੈਠਾ। ਅਤੇ ਸਦਾਮ ਬਾਈ ਦੀ 2 ਮਿੰਟ ਦੀ ਗੁਫਤਗੂ, ਅਤੇ ਉਸ ਤੋਂ ਬਾਅਦ ਇਨਸ਼ਾਲਾ ਮੇਰਾ ਦਿਲ ਹੈ ਕਿ ਵੀਡੀਓ ਨੂੰ ਅਗਾਂਹ ਲੈ ਕੇ ਚੱਲ ਸਾਂ ਜੀ। ਸਦਾਮ ਬਾਈ, ਅਸਲਾਮ ਅਲੈਕੁਮ, ਅਤੇ ਮੇਰਾ ਦਿਲ ਹੈ ਵੀ ਤੁਸੀਂ ਕੁਝ ਆਪਣੇ ਖਿਆਲਾਤ ਇਸ ਅੱਜ ਦੀ ਵੀਡੀਓ 'ਚ ਆਪਣੇ ਸਾਡੇ ਨਾਲ ਸ਼ੇਅਰ ਕਰੋ। ਵਾਲੇ ਮੁਸਲਮ ਜੀ, ਰਜ਼ਾ ਭਾਈ ਬਹੁਤ ਸ਼ੁਕਰੀਆ ਕਿ ਤੁਸੀਂ ਸਾਨੂੰ ਜਨਾਬ ਇਸ ਕਾਬਿਲ ਸਮਝਿਆ ਕਿ ਸਾਡੇ ਕੋਲ, ਸਾਡੇ ਗਰੀਬ ਖਾਨੇ ਤੁਸੀਂ ਤਸ਼ਰੀਫ ਹੀ ਲੈ ਕੇ ਆ ਜਾਣਾ। ਅਤੇ ਰਜ਼ਾ ਭਾਈ, ਰਿਹਾਇਸ਼ ਚੱਕ ਨੰਬਰ 107 NL ਦੀ ਹੈ, ਔਰ ਮਾਸ਼ਾਅੱਲਾ ਜੀ, ਅੱਲਾਹ ਪਾਕ ਦਾ ਕਰੋੜਾਂ ਬਾਰ ਸ਼ੁਕਰ ਅਦਾ ਕਰਦੇ ਹਾਂ ਕਿ ਸਾਡੇ ਚੱਕ ਵਿੱਚ ਮਾਸ਼ਾਅੱਲਾ ਅਲਹਮਦੁਲਿਲਾ ਕੋਈ ਸ਼ਿਰਕਤਬਾਜ਼ੀ ਨਹੀਂ ਹੈ। ਔਰ ਸਭ ਤੋਂ ਮੇਨ ਜਿਹੜੀ ਗੱਲ ਹੈ ਕਿ ਅਲਹਮਦੁਲਿਲਾ ਸੁਮ ਅਲਹਮਦੁਲਿਲਾ ਕਿ ਸਾਡੇ ਚੱਕ ਦੇ ਵਿੱਚ ਪੂਰੇ ਮਾਸ਼ਾਅੱਲਾ ਸੁੰਨੀ ਨੇ, ਕੋਈ ਮਤਲਬ ਸਭ ਅਲਹਮਦੁਲਿਲਾ ਸੁੰਨੀ ਤਹਿਰੀਖ ਨਾਲ ਵਿਵਸਥਾ ਨੇ, ਔਰ ਸਾਰੇ ਮਾਸ਼ਾਅੱਲਾ ਸੁੰਨੀ ਨੇ, ਕੋਈ ਫਿਰਕਾਬਾਜ਼ੀ ਨਹੀਂ ਹੈ, ਕੋਈ ਸ਼ਿਰਕਤਬਾਜ਼ੀ ਨਹੀਂ ਹੈ। ਇਹ ਜਨਾਬ ਬਹੁਤ ਸ਼ੁਕਰੀਆ ਤੁਹਾਡਾ, ਔਰ ਯੂਟਿਊਬ ਰਜ਼ਾਦਾਰੀਆਂ ਦਾ ਬਹੁਤ ਸ਼ੁਕਰੀਆ ਜਨਾਬ। ਔਰ ਮੈਂ ਆਪਣੇ ਸਭ ਭਾਈਆਂ ਨੂੰ, ਆਪਣੇ ਸਭ ਦੋਸਤਾਂ ਨੂੰ, ਆਪਣੇ ਸਭ ਅਹਿਬਾਬ ਨੂੰ ਮੈਂ ਰਿਕੁਐਸਟ ਕਰਨਾ ਕਿ ਯੂਟਿਊਬ ਰਜ਼ਾਦਾਰੀ ਸਬਸਕ੍ਰਾਈਬ ਕਰਨ ਔਰ ਇਹਨਾਂ ਦੇ ਨਾਲ ਚੱਲਣ ਜਨਾਬ। ਬਹੁਤ ਸ਼ੁਕਰੀਆ ਜਨਾਬ, ਬਹੁਤ ਸ਼ੁਕਰੀਆ। ਸਭ ਤੋਂ ਪਹਿਲੇ ਤਾਂ ਮੈਂ ਸ਼ੁਕਰਗੁਜ਼ਾਰ ਹਾਂ ਅਹਿਮਦ ਰਜ਼ਾ ਫਰੀਦੀ ਸਾਹਿਬ ਦਾ ਕਿ ਇਹਨਾਂ ਨੇ ਸਾਨੂੰ ਇੱਜ਼ਤ ਬਖਸ਼ੀ, ਸਾਨੂੰ ਇਸ ਕਾਬਿਲ ਸਮਝਿਆ ਕਿ ਜਨਾਬ ਅਸੀਂ ਇਹਨਾਂ ਦੇ ਇਸ ਖੂਬਸੂਰਤ ਚੈਨਲ ਦਾ ਹਿੱਸਾ ਬਣ ਸਕੀਏ, ਕਿਉਂਕਿ ਇਹਨਾਂ ਦੀ ਜਿਹੜੀ ਕਾਵਿਸ਼ ਹੈ ਬਹੁਤ ਖੂਬਸੂਰਤ ਕਾਵਿਸ਼, ਔਰ ਮੇਰੇ ਖਿਆਲ ਵਿੱਚ ਇਸਦੀ ਵਕਤ ਦੀ ਜ਼ਰੂਰਤ ਵੀ ਹੈ ਸੀ, ਔਰ ਉਸ ਜ਼ਰੂਰਤ ਨੂੰ ਪੂਰਾ ਕੀਤਾ ਅਹਿਮਦ ਰਜ਼ਾ ਫਰੀਦੀ ਸਾਹਿਬ ਨੇ। ਮਾਸ਼ਾਅੱਲਾ, ਇਹਨਾਂ ਦਾ ਚੈਨਲ ਰਜ਼ਾਦਾਰੀਆਂ ਬਹੁਤ ਖੂਬਸੂਰਤ ਚੈਨਲ, ਔਰ ਖਾਸ ਪੰਜਾਬੀ ਲੋਕਾਂ ਵਾਸਤੇ ਜਿਹੜਾ ਇਹਨਾਂ ਨੇ ਕੰਮ ਕੀਤਾ ਨਾ, ਉਹ ਵਾਕਈ ਕਾਬਲੇ ਤਹਿਸੀਨ ਹੈ। ਅਤੇ ਇਹਨਾਂ ਦਾ ਮੈਂ ਫਿਰ ਇੱਕ ਦਫਾ ਸ਼ੁਕਰੀਆ ਅਦਾ ਕਰਨਾ ਕਿ, ਔਰ ਅੱਲਾਹ ਤਾਲਾ ਕਰੇ ਕਿ ਰਜ਼ਾਦਾਰੀਆਂ ਮਜ਼ੀਦ ਅੱਗੇ ਤੋਂ ਅੱਗੇ ਤਰੱਕੀ ਕਰੇ, ਔਰ ਬਾਕੀ ਸਾਰੇ ਦੋਸਤਾਂ ਨੂੰ ਵੀ ਮੈਂ ਰਿਕੁਐਸਟ ਕਰਾਂਗਾ ਕਿ ਉਹ ਵੀ ਸਾਰੇ ਇਹਨੂੰ ਸਬਸਕ੍ਰਾਈਬ ਕਰਨ, ਔਰ ਕਮ ਅਜ਼ ਕਮ ਆਪਣੇ 10-10-20 ਦੋਸਤਾਂ ਨੂੰ ਜਿਹੜਾ ਨਾ ਇਹ ਸੈਂਡ ਕਰਨ ਇਹਦਾ ਲਿੰਕ, ਤਾਂ ਕਿ ਮਜ਼ੀਦ ਜ਼ਿਆਦਾ ਤੋਂ ਜ਼ਿਆਦਾ ਆਪਣੇ ਏਰੀਏ ਨੂੰ, ਆਪਣੇ ਪੰਜਾਬੀ ਜ਼ਬਾਨ ਨੂੰ, ਔਰ ਆਪਣੇ ਕਲਚਰ ਨੂੰ ਜਿਹੜਾ ਨਾ ਪ੍ਰਮੋਟ ਕਰ ਸਕਣ ਰਜ਼ਾ ਸਾਹਿਬ। ਅਤੇ ਜਿੱਥੇ ਗੱਲ ਰਹੀ ਮੇਰੇ ਪਿੰਡ ਦੀ, ਮੇਰਾ ਪਿੰਡ 107 ਨਵਲ, ਚੱਕ ਨੰਬਰ 107 ਨਵਲ, ਮਾਸ਼ਾਅੱਲਾ ਬਹੁਤ ਜ਼ਰਖੇਜ਼ ਔਰ ਖੂਬਸੂਰਤ ਪਿੰਡ। ਮੇਰੇ ਪਿੰਡ ਦੀ ਮਿੱਟੀ ਬੜੀ ਜ਼ਰਖੇਜ਼ ਹੈ, ਕਿਉਂਕਿ ਮੇਰੇ ਪਿੰਡ ਦੀ ਮਿੱਟੀ ਨੇ ਬੜੇ ਬੜੇ ਮਾਸ਼ਾਅੱਲਾ ਨਾਮਵਰ ਲੋਕ ਪੈਦਾ ਕੀਤੇ, ਔਰ ਅੱਲਾਹ ਤਾਲਾ ਦਾ ਲੱਖ ਲੱਖ ਸ਼ੁਕਰ ਹੈ, ਉਸ ਰਾਤ ਦਾ ਬੜਾ ਕਰੋੜ ਅਹਿਸਾਨ ਹੈ। ਮੇਰੇ ਪਿੰਡ ਵਾਲਿਆਂ ਦੀਆਂ ਦੁਆਵਾਂ, ਮਾਂ ਬਾਪ ਦੀਆਂ ਦੁਆਵਾਂ, ਇਹਨਾਂ ਅਹਿਮਦ ਰਜ਼ਾ ਫਰੀਦੀ ਸਾਹਿਬ ਜੈ ਦੋਸਤਾਂ ਦੀਆਂ ਦੁਆਵਾਂ ਦੀ ਵਜ੍ਹਾ ਤੋਂ ਅੱਲਾਹ ਤਾਲਾ ਨੇ ਅੱਜ ਸਾਨੂੰ ਵੀ ਇੱਜ਼ਤ ਦਿੱਤੀ ਹੈ ਕਿ ਅਸੀਂ ਇੱਕ ਐਸੇ ਮੁਕਾਮ 'ਤੇ ਆਏ ਹਾਂ ਕਿ ਅੱਲਾਹ ਤਾਲਾ ਦਾ ਲੱਖ ਲੱਖ ਸ਼ੁਕਰ ਅਦਾ ਕਰੀਏ, ਤਾਂ ਉਹੀ ਕੰਮ ਹੈ। ਬਾਕੀ ਇਹ ਆਪਣੀ ਮੱਟੀ ਨਾਲ ਹਰ ਬੰਦੇ ਨੂੰ ਬੇਹੱਦ ਪਿਆਰ ਹੁੰਦਾ, ਚਾਹੇ ਉਹ ਕਿਸੇ ਵੀ ਜਗ੍ਹਾ 'ਤੇ ਰਹਿਣ ਵਾਲਾ। ਅਤੇ ਇਸੇ ਵਜ੍ਹਾ ਤੋਂ, ਕਿਉਂਕਿ ਸਾਡੀ ਜਾਇ ਪੈਦਾਇਸ਼ ਵੀ 107 ਨਵਲ ਦੀ ਹੈ, ਅਤੇ ਇਸ ਮਿੱਟੀ ਦੇ ਨਾਲ ਮੈਨੂੰ ਵੀ ਬੇਹੱਦ ਪਿਆਰ ਹੈ। ਮੈਂ ਕਸ਼ਮੀਰ, ਕੋਇਟਾ, ਸਿੰਧ, ਪੰਜਾਬ ਜਿੱਥੇ ਵੀ ਪੋਸਟਿੰਗ ਹੋਈ, ਜਿੱਥੇ ਵੀ ਗਏ, ਲੇਕਿਨ ਹੱਟ ਕੇ ਵਾਪਸ ਆਪਣੇ ਪਿੰਡ 'ਚ ਆਏ ਹਾਂ, ਅਤੇ ਉਹ ਜਿਹੜੀ ਪਿੰਡ ਦੀ ਖੁਸ਼ਬੂ ਮੱਟੀ ਦੀ ਹੈ ਨਾ, ਉਹ ਨਹੀਂ ਜਾਂਦੀ। ਉੱਥੇ ਪਿੰਡ 'ਚ ਆ ਕੇ ਉਹ ਇੱਕ ਅਪਣਾਈਅਤ ਦਾ ਅਹਿਸਾਸ ਹੁੰਦਾ, ਇੱਕ ਲੱਗਦਾ ਕਿ ਉਹ ਬਚਪਨ ਦੁਬਾਰਾ ਜਿਵੇਂ ਜ਼ਿੰਦਾ ਹੋ ਗਿਆ, ਦੁਬਾਰਾ ਦਿਲ ਕਰਦਾ ਕਿ ਬੰਦਾ ਵਾਪਸ ਆਵੇ, ਇੱਥੇ ਜ਼ਿੰਦਗੀ ਗੁਜ਼ਾਰੇ। ਅਤੇ ਇਹ ਬਹੁਤ, ਸਭ ਤੋਂ ਬੜ ਕੇ ਇਹ ਕਿ ਸਾਡਾ ਪਿੰਡ ਮਾਸ਼ਾਅੱਲਾ ਇਤਨਾ ਖੂਬਸੂਰਤ ਪਿੰਡ ਹੈ, ਇਤਨਾ ਇਤਫਾਕ ਵਾਲਾ ਪਿੰਡ ਹੈ ਕਿ ਸਾਡੇ ਪਿੰਡ 'ਚ ਕੋਈ ਕਿਸੇ ਕਿਸਮ ਦਾ ਜਰਾਇਮ ਪੇਸ਼ਾ ਬੰਦਾ ਨਹੀਂ, ਕੋਈ ਜੁਰਮ ਨਹੀਂ ਹੈ, ਸਭ ਲੋਕਾਂ ਦੇ ਵਿੱਚ ਇਤਨਾ ਪਿਆਰ ਮੁਹੱਬਤ ਹੈ, ਔਰ ਇਤਨਾ ਇਤਫਾਕ ਹੈ ਕਿ ਤੁਸੀਂ ਜਾਓਗੇ ਅਤੇ
जिहड़ा बंदा भी तुहानूं मिलेगा वो अंदर तो वो पता चलेगा वो तुहाडे नाल मुहब्बत कर रहा और इखलाक नाल और प्यार नाल पेश आ रहा। किसी किस्म का कोई उत्थे फिरकाबाजी नहीं, किसी किस्म का कोई लड़ाई झगड़ा नहीं, कोई बड़ा कतलो गरम नहीं, कोई सैलाब का सानू खतरा नहीं। इतना जरखेज हर तरह दिया हर साइड से तो लह लागियां फसल नज़र आनगियां, लोगों के चेहरे पर रौनक नज़र आएगी, लोग खुश इखलाक नज़र आएंगे। और मैं कहना कि अल्लाह तला अलग अलग शुक्र है कि सानू भी अल्लाह तला ने यह पिंड नसीब किया और उन्होंने लोगों के रहना नसीब किया कि जेडे अच्छे लोग ने। तो असी हर जगह पर चाहे किसी भी बड़े बड़े फोरम पर बैठे हुई है तो अपने पिंड की जरूर तारीफ करने हैं और इस चीज़ से फखर भी महसूस करने हैं कि अलहमदुल्ला कि अल्लाह तला ने सू ऐसा पिंड दिता है, ऐसे पिंड वाले दिते हैं, ऐसे लोग दिते हैं कि जेडे साढ़े ना इतना प्यार करते हैं, आपस में इतना प्यार मुहब्बत रखते हैं। तो मैं बहुत खुश नसीब हाँ कि मैं मैंने अल्लाह तला ने उस पिंड का हिस्सा बनाया और उन्होंने लोगों का हिस्सा बनाया कि जेडे लोग मैं इस टाइम एल ओ सी मेरी पोस्टिंग है जिथे हर टाइम जिंदगी और मौत की खेल है, हर टाइम जिंदगी और मौत की जंग लगी हुई है, इंतहा ज़्यादा फायर हो रहा है, लेकिन फिर भी सानू फखर है कि अल्लाह ताला सानू उम्मीद है कि पीछे बैठे लोग पीछे बैठे मेरे दोस्त सब दुआवां कर रहे हैं और उन दुआवां का समर है कि अलहमदुल्ला असं हर जगह पर कामयाब हो और हर जगह पर दुश्मन नेस्त नबूत नबूद किया है, दुश्मन असी हर जगह के उत्ते शिकस्त दी है। तो ये सब मेरे पिंड वालों की दुआवां, मेरे माँ बाप की दुआवां, रिश्तेदार और दोस्तों यार दुआवां का सबक है, उन्होंने सबब जोड़ा ना असी इस मुकाम पर पहुंचे अल्लाह तला का अलग अलग शुक्र है। और मैं फिर एक दफ़ा जोड़ा ना अहमद रजा फरीदी साहब, अहमद रजा फरीदी साहब ने तो मेरा छोटा जहा तारफ करा दिता, मैं भी मैंने पता है बहुत मशहूर मरूफ शख्सियत ने, कोई किसी भी तारफ की मुताज नहीं, लेकिन मैं भी थोड़ा जहा दस देव कि शख्सियत के लिहाज न मैं गल करा इंसानियत की, अगर तो इंसानियत के लिहाज न मैं इन्होंने बड़ा बंदा नहीं पाया, अलहमदुल्ला अल्लाह तला ने इन्हों बहुत इज्जत दी है, अल्लाह करे इन्होंने चैनल में भी अल्लाह तला इज्जत दे, बल्कि मैंने अच्छी याद आ रही है गल तो मैं थोड़े भी शेयर कर देव कि अज तो बहुत साल पहले कोई आलमोस्ट 9-10 साल पहले की गल है मेरे ख्याल कि मैं इन्होंने एक जुमला आखदा है और अभी भी मैं वह दोहरा रहा कि मैं इन्होंने आख्या कि तुम आने वाले वक्त के फ्यूचर के तारिक अजीज़ हो, जिहड़ा मुकाम तारिक अजीज़ नूं अल्लाह ताला ने साडे मीडिया दे विच और साडे मुल्क दे विच इज्जत मुकाम दिता है, मैं कह उहदा जान नशीन अगर कोई मैं समझदा तो वह अहमद रज़ा फरीदी साहब ने। तो और इंशाल्लाह तुसीं देखोगे एक दिन मुकाम आएगा कि इस छोटे जे चैनल तो स्टार्ट करन वाला बंदा अपनी मीडिया की जिंदगी नूं तुसीं देखोगे कि इंशाल्लाह टीवी और बड़ी स्क्रीन ते एक दिन देखोगे और इंशाल्लाह तारिक अजीज़ दी यादा ताज़ा कर देगा, क्योंकि ऐसा फनकार मैं नहीं देखा, इतना जोली बंदा तुम ये सफ़र कर लो, ये टाइम गुजार लो, ये बह जाओ, तुम बोर नहीं हो देगा, तो एक एक मिनट भी तुम बोरीयत नहीं होएगी और हर वक्त अपनाइयत का एहसास होएगा। अल्लाह करे इस तरह ये दुनिया और साडे मुआशरे और साडे लोगों पसंद रहे और खुद भी खुश रहे, यदि कोशिश होंगी कि मैं लोगों खुश रखा, यदा वीडियो चैनल सारा बनाने का मकसद ही है ऐसी कि यार मैं अपने लोकल लोगों अपने पिंड के लोगों अपने हमसायों जो पंजाबी मेरे भाई ने उन्होंने जोड़ा ना मैं इंटरटेन कर सकता और पंजाबी जबान प्रमोट कर सकता। और बहुत अच्छी गल है माशाल्लाह बहुत अच्छे गुलकार ने, बहुत अच्छे शायर ने, इंतहा दे आला दर्जे दे नकीब ने और नात सुन लो, मतलब कि मैं कहना ऑलराउंडर अल्लाह ताला ने इन सारिया खूबियां दे नाल नवाजिया है। साडा जो दिल करता सी असीं कहिंदे सी यार तावला दा गाना सुना दे, माशाल्लाह जो नुसरत दी गज़ल सुना दे वो सुना देंगे, जे नात ते दिल ते जिहदी मर्जी नात सुन लो, मतलब कि हर महफल और हर जगह फिट हो जाने वाला बंदा। अल्लाह ताला मेरी दुआ है कि इन्हां नूं सेहत देवे, जिंदगी देवे और इस तरह ये कोशिश करते रहन और इन्हां दी इतनी मुहब्बत के मतलब कि मैं अपने आप में इस काबिल नहीं समझे, लेकिन इन्हां दी मुहब्बत है कि इन्होंने इस काबिल समझा सानू कि आए मेरे को इन्होंने इज्जत बख्शी और मैंने अपने इस चैनल का इस वीडियो का हिस्सा बनाया और मैंने मौका मिलया कि मैं अपने पिंड के बारे में भी कोई इजारे ख्याल कर सकूँ और मैं अपने पिंड के बारे यही कहूँगा कि मेरा पिंड बहुत जरखेज बहुत खूबसूरत, यकीन करो कोई भी बंदा आएगा वह दिल लग जाएगा और यदि मिट्टी इतनी खुशबूदार और यदि मिट्टी इतनी प्यारी है कि तुम जाओ तो आटोमैटिक अपनी अपनाइयत और मुहब्बत का एहसास होंगे। और मैं ख्वाहिश करना कि काश वो बचपन के दिन दोबारा आन कि इस पिंड दिया गलियां असं दोबारा खेलीए, इस पिंड के ग्राउंडों के क्रिकेट खेली, वॉलीबॉल खेले, मतलब कि अपना बचपन सारा इस पिंड गुजारिया, तो अज भी वो एहसास और कमी है कि अल्लाह करे वो दोबारा टाइम आए और असं फिर दोबारा मिल बैठिए और इतफाक और मुहब्बत देखने मिले। तो ये रजा साहब का बेहद शुक्र गुजार हाँ कि रजा साहब आए और इन्होंने दोबारा वो यादा ताज़ा कीतियाँ मेरिया और मैं अज इंज ही लग रहा है मैं बोलते हुए कि मैं लगता कि जैसे जिमें मैं बचपन में चला गया कि मैं उस दौर चला गया कि वो जो दौर है प्यार मुहब्बत का दौर है, कट्ठे खेलना कट्ठे खाना पीना और गलिया चलना
ਅਤੇ ਅਲਹਮਦੁਲਿਲਾ ਅੱਲਾਹ ਤਾਲਾ ਦਾ ਲੱਖ ਸ਼ੁਕਰ ਹੈ ਕਿ ਅੱਲਾਹ ਤਾਲਾ ਦੁਬਾਰਾ ਸਾਡੇ ਪਿੰਡ ਨੂੰ ਆਬਾਦ ਇਸੇ ਤਰ੍ਹਾਂ ਆਬਾਦ ਰੱਖੇ ਔਰ ਸਾਡਾ ਪਿੰਡ ਸ਼ਾਦਬਾਦ ਰਹੇ ਔਰ ਰਜ਼ਾ ਸਾਹਿਬ ਨੂੰ ਵੀ ਅੱਲਾਹ ਤਾਲਾ ਹਿੰਮਤ ਦੇਵੇ ਕਿ ਰਜ਼ਾ ਸਾਹਿਬ ਇਸੇ ਤਰ੍ਹਾਂ ਦੀਆਂ ਹੋਰ ਵੀ ਵੀਡੀਓਜ਼ ਬਣਾਉਂਦੇ ਰਹਿਣ ਔਰ ਸਾਡੀ ਕੌਮ ਨੂੰ ਸਾਡੇ ਲੋਕਾਂ ਨੂੰ ਸਾਡੇ ਪੰਜਾਬੀ ਬਾਈਆਂ ਨੂੰ ਇਹਨਾਂ ਪਿੰਡ ਵਾਲਿਆਂ ਨੂੰ ਇਹਨਾਂ ਨੂੰ ਇੰਟਰਟੇਨ ਕਰਦੇ ਰਹਿਣ ਇਹਨਾਂ ਨੂੰ ਖੁਸ਼ ਕਰਦੇ ਰਹਿਣ ਔਰ ਵਾਰ ਵਾਰ ਸਾਨੂੰ ਇਸ ਤਰ੍ਹਾਂ ਦਾ ਮੌਕਾ ਮਿਲੇ ਕਿ ਅਸੀਂ ਇਕੱਠੇ ਹੋਈਏ ਔਰ ਦੁਬਾਰਾ ਵੀ ਆਪਣਾ ਇਜ਼ਹਾਰੇ ਖਿਆਲ ਕਰੀਏ। ਬੇਹੱਦ ਸ਼ੁਕਰੀਆ ਰਜ਼ਾ ਸਾਹਿਬ, ਮੈਂ ਤੁਹਾਡਾ ਬੇਹੱਦ ਸ਼ੁਕਰ ਗੁਜ਼ਾਰ ਹਾਂ ਵੰਸ ਅਗੇਨ ਕਿ ਤੁਸੀਂ ਜਿਹੜਾ ਮੈਨੂੰ ਮੌਕਾ ਦਿੱਤਾ ਔਰ ਮੈਨੂੰ ਅੱਜ ਬੋਲਣ ਦਾ ਮੌਕਾ ਮਿਲਿਆ ਇਸ ਚੈਨਲ 'ਤੇ ਆ ਕੇ ਔਰ ਮੈਂ ਤੁਹਾਨੂੰ ਇੱਕ ਵਾਰ ਫਿਰ ਰਿਕੁਐਸਟ ਕਰਾਂਗਾ ਕਿ ਇਹ ਰਜ਼ਾਦਾਰੀਆਂ ਚੈਨਲ ਇਹਨੂੰ ਯਾਦ ਰੱਖੋ, ਇਹਨੂੰ ਸਬਸਕ੍ਰਾਈਬ ਕਰੋ ਤਾਂ ਕਿ ਤੁਹਾਨੂੰ ਹਰ ਇਹਦੀ ਆਉਣ ਵਾਲੀ ਵੀਡੀਓ ਵੀ ਮਿਲਦੀ ਰਹੇ ਔਰ ਰਜ਼ਾ ਸਾਹਿਬ ਦੀ ਹੌਸਲਾ ਅਫਜ਼ਾਈ ਵੀ ਹੋਵੇ, ਕਿਉਂਕਿ ਰਜ਼ਾ ਸਾਹਿਬ ਦੇਖੋ ਇਤਨੀ ਮਿਹਨਤ ਕਰ ਰਹੇ ਨੇ ਆਪਣੇ ਵਾਸਤੇ ਕਰ ਰਹੇ, ਦੇਖੋ ਇਹਨਾਂ ਨੂੰ ਕੋਈ ਜ਼ਾਤੀ ਫਾਇਦਾ ਨਹੀਂ ਇਹਦੇ, ਆਪਣੇ ਵਾਸਤੇ ਕਰਨਗੇ। ਆਪਾਂ ਲੋਕ ਇਸ ਚੈਨਲ ਦੇਖੀਏ, ਲੋਕਾਂ ਦੇ ਚੈਨਲ ਦੇਖੀਏ, ਆਪਣੇ ਭਾਈ ਦਾ ਚੈਨਲ ਦੇਖੀਏ, ਉਹ ਪ੍ਰਮੋਟ ਕਰੀਏ ਇਹਨੂੰ ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਇਸ ਤਰ੍ਹਾਂ ਦੀ ਉਹ ਵੀਡੀਓਜ਼ ਬਣਾਉਣ, ਉਹਨਾਂ ਦੀ ਹੌਸਲਾ ਅਫਜ਼ਾਈ ਹੋਵੇ ਔਰ ਅੱਲਾਹ ਤਾਲਾ ਇਹਨਾਂ ਨੂੰ ਰੰਗ ਲਾਏ ਔਰ ਇਨਸ਼ਾਅੱਲਾ ਅੱਲਾਹ ਕਰੇ ਔਰ ਇਹ ਮਜ਼ੀਦ ਬਹੁਤ ਤਰੱਕੀ ਕਰਨ। ਬਹੁਤ ਸ਼ੁਕਰੀਆ ਰਜ਼ਾ ਸਾਹਿਬ ਜੀ। ਨਾਜ਼ਰੀਨ 107 ਨੋਵਲ ਦੇ ਵਿੱਚ ਮੈਂ ਹਾਜ਼ਰ ਹਾਂ ਅਤੇ 107 ਨੋਵਲ ਦੀ ਵਲੋਗਿੰਗ ਔਰ ਵੀਡੀਓ ਤੁਸੀਂ ਵੇਖਦੇ ਪਿਓ। ਸਕਰੀਨ 'ਤੇ ਜਿਹੜੀ ਸ਼ਖਸੀਅਤ ਤੁਹਾਨੂੰ ਨਜ਼ਰ ਆਉਂਦੀ ਪਈ ਮੇਰੇ ਬੜੇ ਪਿਆਰੇ ਦੋਸਤ ਨੇ, ਭਾਈ ਨੇ ਮੇਰੇ, ਜਨਾਬੇ ਮੋਹਤਰਮ ਸੁਹੇਲ ਨੰਬਰਦਾਰ ਸਾਹਿਬ, ਕਲਿਆਰ ਫੈਮਿਲੀ ਨਾਲ ਇਹਨਾਂ ਦਾ ਤਾਲੁਕ ਹੈ। ਬੜੇ ਬਾਜ਼ੌਕ ਸ਼ਖਸੀਅਤ ਨੇ ਮੇਰੇ, ਬੜੇ ਪਿਆਰੇ ਦੋਸਤ ਨੇ, ਇਹਨਾਂ ਨਾਲ ਵੀ ਬੜੇ ਮੇਰੇ ਦੇਰੀਨਾ ਮਰਾਸਮ ਨੇ ਅਤੇ ਇਹਨਾਂ ਕੋਲ ਮੈਂ ਟਾਈਮ ਲੈ ਕੇ ਇਹਨਾਂ ਦੀ ਖਿਦਮਤ ਵਿੱਚ ਹਾਜ਼ਰ ਹੋਇਆ ਅਤੇ ਇਹਨਾਂ ਦੀ ਗੁਫ਼ਤਗੂ ਸੁਣੀਏ ਅਤੇ ਉਸ ਤੋਂ ਪਿੱਛੇ ਵੀਡੀਓ ਨੂੰ ਅੱਗੇ ਲੈ ਕੇ ਚੱਲ ਸਾਂ। ਜਨਾਬ ਬੇਹੱਦ ਮਸ਼ਕੂਰ ਹਾਂ ਤੁਹਾਡਾ ਔਰ ਤੁਹਾਡੇ ਇਸ ਚੈਨਲ ਦਾ, ਰਜ਼ਾਦਾਰੀਆਂ ਦਾ ਇੰਤਹਾਈ ਮਸ਼ਕੂਰ ਹਾਂ ਔਰ ਮੈਂ ਜਨਾਬ ਦੁਆ ਕਰਾਂਗਾ ਕਿ ਤੁਹਾਡਾ ਇਹ ਚੈਨਲ ਕਾਮਯਾਬ ਹੋਵੇ, ਅੱਲਾਹ ਤਾਲਾ ਜਾ ਤੁਹਾਨੂੰ ਤਰੱਕੀਆਂ ਦੇਵੇ। ਜਨਾਬ ਸਭ ਤੋਂ ਪਹਿਲੇ ਤਾਰਫ ਰਜ਼ਾ ਸਾਹਿਬ ਮੇਰਾ ਕਰਵਾ ਚੁੱਕੇ ਨੇ, ਸਾਡਾ ਇਹ ਚੱਕ ਜਨਾਬ 107 9L ਬਹੁਤ ਹੀ ਅੱਛਾ ਚੱਕ ਹੈ ਜਨਾਬ, ਇਹਦੇ ਵਿੱਚ ਕੋਈ ਤਫਰਕਾਬਾਜ਼ੀ, ਕੋਈ ਸ਼ਿਰਕਤ, ਕੋਈ ਮੁਖਾਲਫਤ ਕਿਸੇ ਕਿਸਮ ਦੀ ਕੋਈ ਨਹੀਂ। ਅਤੇ ਮੈਂ ਸਾਰਿਆਂ ਦੋਸਤਾਂ ਨੂੰ ਇਸ ਚੈਨਲ ਵਾਸਤੇ ਦਾਅਵਾ ਦਿਆਂਗਾ ਕਿ ਰਜ਼ਾਦਾਰੀਆਂ ਚੈਨਲ ਬਾਈ ਅਹਿਮਦ ਰਜ਼ਾ ਦੀ ਕਿਆਦਤ ਵਿੱਚ ਚੱਲ ਰਿਹਾ ਜਨਾਬ, ਇਹਨੂੰ ਅੱਗੇ ਲੈ ਕੇ ਚੱਲੀਏ, ਇਹਨੂੰ ਸਬਸਕ੍ਰਾਈਬ ਕਰੀਏ ਔਰ ਜਨਾਬ ਮੈਂ ਦੁਆ ਕਰਾਂ ਕਿ ਅੱਲਾਹ ਤਾਲਾ ਜ਼ਿਆਦਾ ਇਸ ਚੈਨਲ ਨੂੰ ਕਾਮਯਾਬ ਕਰੇ, ਸਾਡੇ ਇਸ ਚੱਕ ਨੂੰ ਜਨਾਬ ਤਰੱਕੀ ਦੇਵੇ ਔਰ ਮੈਂ ਬੇਹੱਦ ਮਸ਼ਹੂਰ ਹਾਂ ਰਜ਼ਾ ਸਾਹਿਬ ਦਾ ਕਿ ਜਿਨ੍ਹਾਂ ਨੇ ਸਾਡੇ ਇਸ ਚੱਕ ਵਾਸਤੇ ਇਹ ਮੌਕਾ ਸਾਨੂੰ ਫਰਾਹਮ ਕੀਤਾ ਤਾਂ ਕਿ ਅਸੀਂ ਆਪਣੀ ਆਵਾਜ਼ ਉਠਾ ਸਕੀਏ। ਬਾਕੀ ਇਨਸ਼ਾਅੱਲਾ ਆਹਿਸਤਾ ਆਹਿਸਤਾ ਸਟੈਪ ਵਾਈਜ਼ ਅਸੀਂ ਚੱਲਾਂਗੇ ਰਜ਼ਾ ਸਾਹਿਬ ਦੀ ਕਿਆਦਤ ਦੇ ਵਿੱਚ ਔਰ ਇਨਸ਼ਾਅੱਲਾ ਇਸ ਚੀਜ਼ ਨੂੰ ਕਾਮਯਾਬ ਕਰਾਂਗੇ। ਜੀ ਮੌਜੂਦ ਨਾਜ਼ਰੀਨ, ਅਸੀਂ ਮੁੜਿਆ ਆਏ ਇੱਥੇ, ਤਕੀਆ ਜਿਹੜਾ ਹਜ਼ੂਰ ਸੈਯਦਨਾ ਗੌਸਲ ਆਜ਼ਮ ਜਿਲਾਨੀ ਰਹਿਮਤੁਲ੍ਲਾਹ ਅਲੈਹ, ਹਜ਼ਰਤ ਸ਼ੇਖ ਅਬਦੁਲ ਕਾਦਰ ਜਿਲਾਨੀ। ਲਓ ਜੀ ਅਸੀਂ ਤਕੀਏ 'ਤੇ ਪਹੁੰਚੇ ਅਤੇ ਕੁਝ ਇੱਥੇ ਅਕੀਦਤਮੰਦ ਬੈਠੇ ਨੇ, ਤਕੀਏ ਦੇ ਨਾਲ ਜਿਹੜੇ ਮਨਸੂਬ ਨੇ ਉਹ ਵੀ ਬੈਠੇ ਨੇ, ਉਹਨਾਂ ਨਾਲ ਵੀ ਤੁਹਾਡਾ ਤਾਰਫ ਤੁਹਾਡੀ ਗੱਲਬਾਤ ਕਰਵਾਈਨੇ। ਪਹਿਲੇ ਮੇਰੇ ਖਿਆਲ ਕੁਝ ਬੈਰੂਨੀ ਮਨਾਜ਼ਰ, ਇਹ ਜੀ ਚੜ੍ਹਦੇ ਪਾਸੇ ਵਾਲੀ ਦੀਵਾਰ, ਮਾਸ਼ਾਅੱਲਾ ਬੜੇ ਸੋਹਣੇ ਦਰਖਤ ਲਾਏ ਨੇ, ਬੜਾ ਸ਼ੌਕ ਦਾ ਕੰਮ ਕੀਤਾ ਨਾਜ਼ਰੀਨ। ਇਹ ਹੈ ਜੀ ਤਕੀਆ, ਤਕੀਆ ਹਜ਼ੂਰ ਗੌਸ ਪਾਕ। ਸਿਰਫ ਇਸ ਪ੍ਰੋਬਲਮ, ਕਿਉਂਕਿ ਅੱਗੂ ਸਾਹਮਣੇ ਸੂਰਜ ਹੈ, ਪ੍ਰੋਬਲਮ ਹੋ ਰਿਹਾ, ਇਸ ਵਾਸਤੇ ਮੈਂ ਤੁਹਾਨੂੰ ਜ਼ਰਾ ਕਰੀਬ ਤੋਂ ਕਰਕੇ ਬਿਠਾਉਣਾ ਪੂਸੀ ਨਾਜ਼ਰੀਨਾ। 107 ਨੋਵਲ ਤੋਂ ਬਾਹਰ 107 ਨੋਵਲ ਦੇ ਸ਼ੁਮਾਲ 'ਚ ਇੱਕ ਤਕੀਆ ਹੈ ਜੀ ਹਜ਼ੂਰ ਗੌਸ ਪਾਕ ਦਾ ਔਰ ਅਕੀਦਤਮੰਦਾਨ ਇੱਥੇ ਆ ਕੇ ਹਾਜ਼ਰੀਆਂ ਦਿੰਦੇ ਨੇ ਅਤੇ ਬਾਕੀ ਜਿਹੜੇ ਦੋਸਤ ਬੈਠੇ ਨੇ ਮੈਂ ਇਹਨਾਂ ਦਾ ਤਾਰਫ ਬਾਈ ਮਾਜ਼ਰਤ ਦੇ ਨਾਲ ਅਗਰ ਮੈਂ ਕਿਸੇ ਦੇ ਨਾਮ ਤੋਂ ਵਾਕਿਫ ਨਾ ਹਾਂ, ਤੁਹਾਡਾ ਕੀ ਨਾਮ ਬਾਈ ਜਾਨ? ਖਾਦਮ ਹੁਸੈਨ ਜੀ। ਖਾਦਮ ਹੁਸੈਨ ਸਾਹਿਬ ਸਾਥ 'ਚ ਹੀ ਰਹੇ ਸੀ ਤੁਹਾਡੀ ਜੀ? ਜੀ ਬਾਈ ਫਰਮਾਨ ਅਲੀ ਸਹੀ, ਫਰਮਾਨ ਅਲੀ ਸਾਹਿਬ ਜੀ ਜੀ ਫਰਮਾਨ ਅਲੀ ਸਹੀ ਹੈ ਅਤੇ ਬਾਕੀ ਨਹੀਂ ਸਹੀ। ਤੁਹਾਡਾ ਜੀ? ਨਦੀਮ ਇਕਬਾਲ ਜੀ। ਨਦੀਮ ਇਕਬਾਲ, ਮੇਰੇ ਖਿਆਲ ਤੁਸੀਂ ਦੂਈ ਵਾਰੀ ਸਾਨੂੰ ਮੌਕਾ ਦਿੰਦੇ ਪਿਓ, ਦੂਈ ਵਾਰੀ ਸਾਡੇ ਨਾਲ ਮੁਲਾਕਾਤ ਕੀਤੀ, ਅੱਲਾਹ ਤਾਲਾ ਤੁਹਾਨੂੰ ਸਲਾਮਤ ਰੱਖੇ। ਅਤੇ ਤੁਹਾਡਾ ਕੀ ਨਾਮ ਬਾਈ ਜਾਨ? ਕਾਸਿਮ। ਕਾਸਿਮ ਬਾਈ ਸ਼ੁਕਰੀਆ ਔਰ ਇੱਥੇ ਜਨਾਬ ਇੱਕ ਤੁਸੀਂ ਵੇਖਦੇ ਪਿਓ ਸੋ ਕਦੇ ਨੌ ਰਾਤਾਂ ਨਾਜ਼ਰੀਨ, ਤੁਸੀਂ ਵੇਖੋ ਸੀ ਦਰਬਾਰਾਂ 'ਤੇ, ਮਤਲਬ ਨੌ ਰਾਤੇ ਦਾ ਮਤਲਬ ਹੁੰਦਾ ਉੱਥੇ ਜਾ ਕੇ ਦਰਬਾਰ 'ਤੇ ਜਾ ਕੇ ਸਿਰਫ ਸੌਣਾ ਹੀ ਹੁੰਦਾ ਹੈ। ਇਹ ਕੈਸਾ ਮਤਲਬ ਸਟਾਈਲ ਹੈ? ਮੈਂ ਸ਼ਾਇਦ ਕਿਸੇ PTV ਦੇ ਇਸ਼ਤਿਹਾਰ ਦੇ ਵਿੱਚ, ਬਾਈਕ ਦੀ ਕਿਸੇ ਇਸ਼ਤਿਹਾਰ ਦੇ ਵਿੱਚ ਇਸ ਤਰੀਕੇ ਨਾਲ ਵੇਖਿਆ ਹੋਵੇ ਜਿਵੇਂ ਆ ਜਿਵੇਂ ਦਾ ਪਿਆ, ਲੇਕਿਨ ਰੌਲਾ ਸਿਰਫ ਇਹ ਕਿ ਇਹ ਬਾਈ ਬਾਈ ਤੁਹਾਡਾ ਨਾਂ ਕੀ? ਮੁਹੰਮਦ ਆਸਿਫ। ਮੁਹੰਮਦ ਆਸਿਫ, ਆਸਿਫ ਆਸਿਫ, ਮੁਹੰਮਦ ਆਸਿਫ ਸਾਹਿਬ ਬਹੁਤ ਸ਼ੁਕਰੀਆ ਬਾਈ ਜਾਨ। ਇਹ ਜਿਹੜੇ ਖੂਬਸੂਰਤ ਸਟਾਈਲ ਨਾਲ ਸੁੱਤੇ ਪਏ ਨੇ, ਇਹਨਾਂ ਦੀ ਡਰੈਸਿੰਗ ਜਨਾਬ ਉਸ ਤੋਂ ਵੀ ਜ਼ਿਆਦਾ ਖੂਬਸੂਰਤ ਹੈ ਔਰ ਅੱਲਾਹ ਤਾਲਾ ਇਹਨਾਂ ਦੀ ਮੁਸਕਰਾਹਟ ਨੂੰ ਸਲਾਮਤ ਰੱਖੇ, ਮੁਸਕਰਾਹਟ ਵੀ ਬੜੀ ਖੂਬਸੂਰਤ ਹੈ ਜੀ। ਬਾਈ ਖਾਲਿਦ ਸਲੀਮ ਆਓ ਸਾਨੂੰ ਕਾਸ਼ਾ ਸੁਣਾਓ। ਨਾਜ਼ਰੀਨ ਸੁਣਿਆ ਬਾਈ ਖਾਲਿਦ ਸਲੀਮ ਸਾਹਿਬ ਨੂੰ ਔਰ ਉਸ ਤੋਂ ਬਾਅਦ ਹਾਜੀ ਮਲਿਕ ਅੱਲਾਹ ਦਿੱਤਾ ਸਾਹਿਬ ਨੂੰ ਸੁਣਸਾ ਅਤੇ ਪ੍ਰੋਗਰਾਮ ਨੂੰ ਮੈਂ ਮੁੜ ਵਾਇੰਡ ਅਪ ਕਰਨ ਵਾਲੇ ਪਾਸੇ ਲੈ ਜਾਸਾਂ ਜੀ। ਖਾਲਿਦ ਬਾਈ, ਮੇਰੀ ਤਰਫ ਸੇ ਸਾਰਿਆਂ ਦੋਸਤਾਂ ਨੂੰ ਬਾਈ ਜੀ ਅਸਲਾਮ ਅਲੈਕਮ। ਮੈਂ ਯੂਟਿਊਬ ਚੈਨਲ ਵਾਲਿਆਂ ਦਾ ਬੜਾ ਸ਼ੁਕਰ ਗੁਜ਼ਾਰ ਹਾਂ ਕਿ ਇਹਨਾਂ ਨੇ ਮੈਨੂੰ ਦੋ ਤਿੰਨ ਦਫ਼ਾ ਇਹਨਾਂ ਮੈਨੂੰ ਟਾਈਮ ਦਿੱਤਾ ਹੈ, ਇਹਨਾਂ ਦੀ ਮਿਹਰਬਾਨੀ ਹੈ।
रजादारियां यूट्यूब चैनल वालों का मैं शुक्र गुजार हाँ कि इन्होंने साडे पिंड दे विच भी काफ़ी असी फिर गुम के असी जिहड़ा ना असां बड़ियां तस्वीरां लईआं ते दो मिनट दी हाजरी तवज्जो करो जी वे ढोलना वो शाला जी में कलंदर पाक दे मानिया नू एडा सफर दूर ता कोई नहीं होए जी खुशियां लोग मनाइंदे ने होए इस गल विच कूड़ ता कोई नहीं हो जेड़ा मुर्शद दे दर ना जावे उनु अकल शऊर ता कोई नहीं हो मैं भी हारस ज्यारतां साए कीतियां हो लालन वरगा सारूर ता कोई नहीं हो बदली छाई होई ओ हाजी दे बुए ते ओ गड्डी सेवन दिदाई होई ओ गड्डी सेवन नू तैयार में आ जा बेली राल चलिए ओ पैसिक देनियो दिल दे बाजार वे आ जा बेली राल चलिए ओ आ जा हाजी राल चलिए ओ गड्डी सेवन नू तैयार वे आ जा बेली राल चलिए क्या बात है ओ सेवन शरीफ दिया उचियां ले गलियां ओ लगियां ले जिथे सोने लाल दिया तलियां हो जा सोने दायो फिर ये बाजार वे आ जा बेली राल चलिए ओ आ जा हाजी राल चलिए ओ गड्डी सेवन नू तैयार वे आ जा बेली हो आ जा बेली राल चलिए ओ सेवन शरीफ विच लालन दा डेरा ए ओ लालन शरीफ विच लालन दा डेरा ए ओ सेवन शरीफ विच लालन दा डेरा ए ओ सिकदा ही रहिंदा दिल हर वेले मेरा ए ओ बेड़ा दुखियां दा देंदा ओ तार वे आ जाए बेली ओ आ जाए ओ हाजी राली चलिए ओ गड्डी सेवन नू तैयार वे आ जा बेली राल चलिए नूरानी नूर दिया उचियां पगाड़ियां ओ नूरानी नूर दिया उचियां पयाड़ियां उथे पया जांदिया जमातां ओ सारियां उथे लगी हुई अजाब बहार वे आ जा बेली ओ आ जा ओ हाजी राल चलिए ओ गड्डी सेवन नू तैयार वे आ जा बेली राल चलिए ओ हाथ विच पाया पप्पू यार फिरोज आए ओए हाथ विच पाया पप्पू यार फिरोज आए ओ सेवन शरीफ विच लालन दा रोज आए ओ मैनू सोने नाल ओ ढेर प्यार वे आ जा बेली वे आ जायो बेली राल चलिए ओ गड्डी सेवन नू तैयार वे आ जायो हाजी राल चलिए ओ आ जाए हाजी राल चलिए
ਓਆ ਜਾਏ ਹਾਜੀ ਰਾਲੀ ਚਲੀਏ। ਵਾਹ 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 ਵਾਹ, ਕੀ ਬਾਤ ਹੈ। ਬਹੁਤ ਤਮਾਮ ਦੋਸਤ ਆ ਬਾਬ ਜਿਨ੍ਹਾਂ ਦਾ ਮੈਂ ਸ਼ੁਕਰਗੁਜ਼ਾਰ ਹਾਂ, ਅੱਜ ਇਹਨਾਂ ਬੜਾ ਤਾਵਨ ਫਰਮਾਇਆ ਮੇਰੇ ਨਾਲ, ਅੱਜ ਚੱਕ ਦੀ ਵਲੋਗਿੰਗ ਕਰਵਾਈ, ਚੱਕ ਦੀ ਵੀਡੀਓ ਬਣਵਾਈ ਔਰ ਚੱਕ ਦੀ ਡਾਕੂਮੈਂਟਰੀ ਜਿੰਨੀ ਕੁ ਹੋ ਸਕੀ ਹੈ, ਕਿਉਂਕਿ ਬਹੁਤ ਜ਼ਿਆਦਾ ਲੈਂਥੀ ਅਸੀਂ ਨਹੀਂ ਕਰ ਸਕਦੇ ਇਸ ਵੀਡੀਓ ਨੂੰ। ਬੇਸ਼ ਸ਼ੁਕਰਗੁਜ਼ਾਰ ਆ ਨਾਜ਼ਰੀਨ। ਇੱਕ ਗੱਲ ਦਾ ਮੈਂ ਜ਼ਿਕਰ ਕਰਨਾ ਭੁੱਲ ਗਿਆ ਔਰ ਉਹ ਇਹ ਕਿ ਇਸ ਚੱਕ ਦੇ ਇੱਕ ਮੇਰੇ ਟੀਚਰ ਵੀ ਨੇ ਔਰ ਇਸ ਚੱਕ ਦੀ ਮੈਂ ਸਮਝਣਾ ਕਿ ਸਾਡੇ ਇਸ ਪੂਰੇ ਇਲਾਕੇ ਦੇ ਵਿੱਚੋਂ ਪਹਿਲੀ ਸ਼ਖਸੀਅਤ ਹੈ ਜਿਹੜੀ ਇੱਕ ਮਤਲਬ ਟੀਚਰ ਤਾਂ ਇੱਥੇ ਲੋਕ ਬਣਦੇ ਨੇ ਲੇਕਿਨ ਇੱਕ ਲੈਕਚਰਰ ਜਾਂ ਪ੍ਰੋਫੈਸਰ ਦੇ ਉਹਦੇ 'ਤੇ ਪਹੁੰਚਣਾ ਮੈਂ ਸਮਝਣਾ ਕਿ ਇਸ ਇਲਾਕੇ 'ਚ ਆ ਪਹਿਲੀ ਸ਼ਖਸੀਅਤ ਨੂੰ, ਮੈਂ ਉਹਨਾਂ ਦਾ ਸ਼ਾਗਿਰਦ ਹਾਂ, ਮੇਰਾ ਫਰਜ਼ ਬਣਦਾ ਉਹਨਾਂ ਦਾ ਜ਼ਿਕਰ ਵੀ ਕਰਨਾ, ਗੁਹਾਟੀ ਚੱਕ ਦੇ ਵਾਲੇ ਨਾਲ ਅਸੀਂ ਫਖਰ ਵੀ ਕਰਨੇ ਆ। ਜਨਾਬ ਮੋਹਤਰਮ ਪ੍ਰੋਫੈਸਰ ਜ਼ਾਕਿਰ ਹੁਸੈਨ ਸਾਹਿਬ, ਅੱਲਾਹ ਤਾਲਾ ਉਹਨਾਂ ਨੂੰ ਸਲਾਮਤ ਰੱਖੇ, ਮੇਰੇ ਉਸਤਾਦ ਮੋਹਤਰਮ ਨੇ ਔਰ ਇਸੇ ਚੱਕ 107 ਨਵੇਲ ਜਿਹਨਾਂ ਦੀ ਜਿਹਦੀ ਤੁਸੀਂ ਵੀਡੀਓ ਵੇਖੀ, ਵਲੋਗਿੰਗ ਵੇਖੀ, ਇਸ ਚੱਕ ਦੇ ਆਪ ਰਿਹਾਇਸ਼ੀ, ਇੱਥੇ ਹੀ ਆਪ ਜੰਮੇ ਪਲੇ ਪੜੇ ਔਰ ਬਤੌਰੇ ਪ੍ਰੋਫੈਸਰ ਗੌਰਮੈਂਟ ਕਾਲਜ ਸਾਹਿਵਾਲ ਦੇ ਵਿੱਚ ਆਪ ਆਪਣੀ ਫਿਜ਼ਿਕਸ ਦੇ ਲੈਕਚਰਰ ਦੇ ਤੌਰ 'ਤੇ ਖਿਦਮਤ ਸਰ ਅੰਜਾਮ ਦਿੰਦੇ ਪਏ। ਨਾਜ਼ਰੀਨ ਜਿਤਨੇ ਚਿਹਰੇ ਤੁਹਾਨੂੰ ਸਕਰੀਨ 'ਤੇ ਨਜ਼ਰ ਆਉਂਦੇ ਪਏ ਨੇ ਮੈਨੂੰ ਬੜੇ ਪਿਆਰੇ ਨੇ ਜੀ, ਅਕਰਮ ਭਾਈ ਆ ਰਹੇ ਨੇ ਵਿੱਚ ਜੀ, ਮੈਨੂੰ ਬੜੇ ਪਿਆਰੇ ਨੇ ਇਹ ਸਾਰੇ ਚਿਹਰੇ, ਮੇਰੇ ਭਾਈ ਨੇ, ਮੇਰੇ ਬਹੁਤ ਅੱਛੇ ਦੋਸਤ ਨੇ, ਇਹਨਾਂ ਦਾ ਮੈਂ ਸ਼ੁਕਰਗੁਜ਼ਾਰ ਹੁੰਦੇ ਹੋਇਆਂ ਤੁਹਾਡੇ ਕੋਲ ਇਜਾਜ਼ਤ ਚਾਹੁੰਦਾ ਇਨਸ਼ਾਲਾ। ਔਰ ਮੈਂ ਇੱਕ ਐਲਾਨ ਕਰਦਾ ਜਾਵਾਂ ਕਿ ਕੱਤੇ ਦੀ ਦਾਹ ਨੂੰ ਇਹ ਜਿੱਥੇ ਆਪਾਂ ਖਲੋਤੇ ਹਾਂ ਇਸ ਵੇਲੇ, ਇਹ ਤਕੀਏ ਅਤੇ ਉਰਸ ਮੁਬਾਰਕ ਲੱਗਦਾ ਹੈ 2 ਦਿਨ ਵਾਸਤੇ, 10 ਅਤੇ 11, 3 ਦਿਨ ਵਾਸਤੇ ਮਾਜ਼ਰਤ ਜੀ, ਕੱਤੇ ਦੀ 10 ਤੋਂ 10 11 12 3 ਦਿਨ ਉਰਸ ਪਾਕ ਲੱਗਦਾ ਇੱਥੇ। ਕਬੱਡੀ ਬੜੀ ਜ਼ਬਰਦਸਤ ਹੁੰਦੀ ਹੈ, ਲੰਗਰ ਹੁੰਦਾ ਹੈ ਔਰ ਮਹਿਫਲੇ ਨਾਤ ਹੁੰਦੀ ਹੈ ਔਰ ਸਭ ਤੋਂ ਵੱਡੀ ਗੱਲ ਕਿ ਇਹ ਕੋਸ਼ਿਸ਼ ਮਿਲਾ ਸ਼ਰੀਫ ਵੀ ਕਰਵਾਉਂਦੇ ਨੇ, ਕੋਸ਼ਿਸ਼ ਇਹਨਾਂ ਦੀ ਹੁੰਦੀ ਬਲਕਿ ਯਕੀਨਨ ਕੋਸ਼ਿਸ਼ ਕੀ, ਯਕੀਨੀ ਗੱਲ ਹੈ ਕਿ ਇਹ ਲੋਕ ਕਿਸੇ ਕੋਲੋਂ ਦੇ ਵਾਸਤੇ ਕੋਈ ਤਾਵਨ ਕੋਈ ਚੰਦਾ ਨਹੀਂ ਮੰਗਦੇ, ਬਾਕੀ ਨੇਕ ਕੰਮ ਹੈ, ਲੋਕ ਆਪਣੇ ਮਤਲਬ ਮਰਜ਼ੀ ਨਾਲ ਤੋਂ ਕੋਈ ਕਾਰੇ ਖੈਰ ਜਿਸਾ ਪਾਉਣਾ ਚਾਹੇ ਔਰ ਬੜਾ ਖੂਬਸੂਰਤ ਅੰਦਾਜ਼ ਦੇ ਨਾਲ ਇਸ ਮੇਲੇ ਨੂੰ ਲਵਾਉਂਦੇ ਨੇ। ਕੱਤੇ ਦੀ 11, 10, 11, 12 ਅਤੇ ਹਰ ਯਾਰੀ ਨੂੰ ਵੀ ਇੱਥੇ ਲੰਗਰ ਕਰਦੇ ਨੇ, ਜਿਹੜੇ ਸਕਰੀਨ ਦੇ ਉੱਤੇ ਤੁਹਾਨੂੰ ਮਲੰਗ ਨਜ਼ਰ ਆਉਂਦੇ ਪਏ ਨੇ, ਇਹਨਾਂ ਦੇ ਤਰਫੋਂ ਜਨਾਬ ਐਲਾਨ ਹੈ ਕਿ ਹਰ ਯਾਰੀ 'ਤੇ ਇੱਥੇ ਲੰਗਰ ਕਰਦੇ ਨੇ ਜੀ। ਇਹ 2 ਦੇਗਾ ਜੀ, ਆਇਆ ਹਾਜੀ ਸਾਹਿਬ ਨੇ ਜਨਾਬ, ਲੇਕਿਨ ਹਾਜੀ ਸਾਹਿਬ ਦੀ ਆ ਜਿਹੜੀ ਤਸਵੀਰ ਤੁਸੀਂ ਵੇਖਦੇ ਪਏ ਹੋ ਨਾਲ, ਮੇਰਾ ਦਿਲ ਕਰਦਾ ਮੈਂ ਲਿਖ ਦੇਵਾਂ ਕਿ ਤੰਬਾਕੂ ਨੋਸ਼ੀ ਸਿਹਤ ਕੇ ਲਈ ਮੁਜ਼ਰ ਹੈ ਔਰ ਇਹ ਭਾਈ ਨੇ ਸਾਡੇ ਜੀ ਹਾਜੀ ਸਾਹਿਬ, ਬਹੁਤ ਸ਼ੁਕਰੀਆ ਤੁਸੀਂ ਅਕਰਮ ਦੀ ਤਸਵੀਰ ਵੱਡੀ ਲਾ ਜੀ। ਇਹ ਅਕਰਮ ਭਾਈ ਸਾਡੇ ਨਾਲ ਰੋਜ਼ ਹੋਟਲ ਪਾਸ਼ੇ ਦਾ ਸਾਡੀ ਤਕਰੀਬਨ ਰੋਜ਼ ਮੁਲਾਕਾਤ ਹੁੰਦੀ ਇਹਨਾਂ ਦੇ ਨਾਲ, ਬੜੀਆਂ ਮੁਹੱਬਤਾਂ ਕਰਨ ਵਾਲੇ ਨੇ ਸਾਡੇ ਨਾਲ, ਅਤੇ ਸਿਰਫ ਨਾਜ਼ਰੀਨ ਨੇ ਵੀ ਦੱਸਣਾ ਚਾਹਾਂ ਕਿ ਆਹ ਜਿਹੜਾ ਚਿਹਰਾ ਸਕਰੀਨ ਤੋਂ ਤੁਸੀਂ ਵੇਖਦੇ ਪਏ ਹੋ, ਇਹਨਾਂ ਸਾਡੇ ਨਾਲ ਰਲ ਕੇ ਕ੍ਰਿਕਟ ਬੜੀ ਖੇਡੀ ਹੈ ਔਰ ਇੱਕ ਨਾਰਾ ਉਦੋਂ ਲੈਂਦੇ ਹੁੰਦੇ ਹਨ, ਹੁਣ ਤਾਂ ਮੇਰੇ ਖਿਆਲ ਭੁੱਲ ਗਏ ਹੋਣਾ ਜਾਂ ਸ਼ਾਇਦ ਇਹਨਾਂ ਦੇ, ਕਿਉਂਕਿ ਉਹ ਮੇਰੇ ਖਿਆਲ ਹੁਣ ਕਾਫੀ ਅਰਸਾ ਹੋ ਗਿਆ, 10-20 ਸਾਲ ਪਹਿਲੇ ਦੀ ਗੱਲ। ਲਓ ਜੀ ਕੀ ਬਾਤ ਹੈ, ਸਾਡਾ ਜਿਹੜਾ ਇੱਕ ਵਿਆਹ ਹੋਰ ਬੜਾ ਪਿਆਰਾ, ਬਹੁਤ ਪਿਛਾ ਬੈਠਾ। ਬਹਰਹਾਲ ਨਾਜ਼ਰੀਨ, ਇਹਨਾਂ ਸਾਰੇ ਮੈਂ ਦੋਸਤਾਂ ਦਾ ਬੇਹੱਦ ਸ਼ੁਕਰਗੁਜ਼ਾਰ ਹੁੰਦੇ ਹੋਇਆਂ ਮੈਂ ਤੁਹਾਡੇ ਕੋਲੋਂ ਇਜਾਜ਼ਤ ਚਾਹੁੰਦਾ। 107 ਨਾਵਲ ਦੀ ਇਸ ਵੀਡੀਓ ਨੂੰ ਤੁਸੀਂ ਵੇਖਣਾ ਹੈ ਔਰ ਵੀਡੀਓ ਪਸੰਦ ਆਵੇ ਅਤੇ ਉਹਦੇ ਤੁਹਾਡੇ ਇਸ ਬਾਰੇ ਜਿਹੜੇ ਕਮੈਂਟਸ ਹੋ ਸਣ ਉਹਦਾ ਮੈਨੂੰ ਇੰਤਜ਼ਾਰ ਰਹਾ ਸੀ। ਆਪਣੇ ਮੇਜ਼ਬਾਨ ਅਹਿਮਦ ਰਜ਼ਾ ਨੂੰ ਅਗਲੀ ਵੀਡੀਓ ਤੋਂ ਇਜਾਜ਼ਤ ਦਿਓ, ਆਪਣਾ ਢੇਰ ਸਾਰਾ ਖਿਆਲ ਰੱਖਣਾ ਹੈ, ਅਗਲੀ ਵੀਡੀਓ ਤੋਂ ਹੀ ਤੁਹਾਡਾ ਮੇਰਾ ਸਾਡਾ ਸਾਰਿਆਂ ਦਾ ਖੁਦਾ ਹਾਫਿਜ਼ ਅਤੇ ਜ਼ੋਰਦਾਰ ਨਾਰਾ ਪਾਕਿਸਤਾਨ ਜ਼ਿੰਦਾਬਾਦ।